ਸੋਰਠ ਮਹਲਾ 5 ਅਥਾ ਓਥੈ ਰਖਵਾਲਾ ਪ੍ਰਭ ਸਤਗੁਰ ਦੀਨ ਦਇਅਲ ਦਾਸ ਆਪਣੇ ਆਪ ਰਾਖੀ ਘਟ ਘਟ ਸਬਦ ਸੁਪਾਖੀ ਗੁਰ ਕੀ ਚਰਨ ਉਪਰ ਬਲ ਜਾਈ ਦਿਨ ਸਰਾਇਣ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ ਰਹਾਓ ਆਪ ਸਹਾਈ ਹੋ ਆ ਸੱਚੀ ਦਾ ਸੱਚਾ ਢੋਆ ਤੇਰੀ ਭਗਤ ਬੜਿਆਈ ਪਾਈ ਨਾਨਕ ਪ੍ਰਭ ਸਰਣਾਈ ਸੋਰਠ ਮਹਲਾ ਪੰਜਵਾਂ ਸਤ ਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਤਾਰੀ ਪ੍ਰਭ ਰਾਖੀ ਪੈ ਜਹ ਮਾਰੀ ਹਰ ਕੀ ਚਰਨ ਸਦਾ ਸੁਖ ਦਾਈ ਜੋ ਇੱਛਾ ਹੈ ਸੋਈ ਫਲ ਪਾਵਹਿ ਬਿਰਥੀ ਆਸ ਨਾ ਜਾਈ ਰਹਾਓ ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ ਸੋਈ ਸੰਤ ਗੁਣ ਗਾਵੈ ਪ੍ਰੇਮ ਭਗਤ ਤਾ ਕਾ ਮਨ ਲੀਣਾ ਪਾਰ ਬ੍ਰਹਮ ਮਨ ਭਾਵੈ आठ पहर हर का जस रवणा बिखैठ गौरी लाठी सांग मिलाए लिया मीरा करता संत साद भए साथी कर गह लीने सर्वस दीने आप ही आप मिलाया कहो नानक सर्व थोक पूर्ण पूरा सतगुरु पाया ਸੋਰਠ ਮਹਲਾ 5 ਗਰੀਬੀ ਗਦਾ ਹਮਾਰੀ ਖੰਨਾ ਸਗਲ ਰੇਣ ਸ਼ਾਰੀ ਇਸ ਆਗਾ ਕੋ ਨਾ ਟਿਕੈ ਬੇਕਾਰੀ ਗੁਰ ਪੂਰੇ ਇਹ ਗੱਲ ਸਾਰੀ ਹਰ ਹਰ ਨਾਮ ਸੰਤਨ ਕੀ ਓਟ ਜੋ ਸਿਮਰਾਇਤ ਸਕੀਗਤ ਹੋワイ ਉਦਰ ਹੈ ਸਗਲੇ ਕੋਟਾ ਰਹਾਓ ਸੰਤ ਸੰਗ ਜਸ ਗਾਇਆ ਇਹੋ ਪੂਰਨ ਹਰ ਧਨ ਪਾਇਆ ਕਾਹੋ ਨਾਨਕ ਆਪ ਮਿਟਾਇਆ ਸਭ ਪਾਰ ਬ੍ਰਹਮ ਨਦਰੀ ਆਇ ਸੋਰਠ ਮਹਲਾ ਪੰਜਵਾਂ ਗੌਰਪੁਰਾ ਪੂਰੀ ਕੀਨੀ ਬਖਸ਼ ਆਪਣੀ ਕਰ ਦੀਨੀ ਨਿਤ ਆਨੰਦ ਸੁਖ ਪਾਇਆ ਥਾਵ ਸਗਲੇ ਸੁਖੀ ਵਸਾਇਆ ਹਰ ਕੀ ਭਗਤ ਫਲ ਦਾਤੀ ਗੌਰਪੁਰਾ ਕਿਰਪਾ ਕਰ ਦੀਨੀ ਬਿਰਲਾ ਕਿਨਹੀ ਜਾਤੀ ਰਹਾਓ ਗੁਰ ਬਾਣੀ ਗਾਵਹਿ ਪਾਈ ਉਹ ਸਫਲ ਸਦਾ ਸੁਖਦਾਈ ਨਾਨਕ ਨਾਮ ਧਿਆਇਆ ਪੂਰਬ ਲਿਖਿਆ ਪਾਇਆ ਸੋਰਠ ਮਹਲਾ 5 ਗੁਰ ਪੂਰਾ ਆਰਾਦੀ ਕਾਰਜ ਸਗਲੇ ਸਾਦੀ ਸਗਲ ਮਨੋਰਥ ਪੂਰੇ ਬਾਜੀ ਅਨਹਦ ਤੂਰੇ ਸੰਤੋ ਰਾਮ ਜਪਤ ਸੁਖ ਪਾਇਆ ਸੰਤ ਅਸਥਾਨ ਬਸੇ ਸੁਖ ਸਹਜੀ ਸਗਲੇ ਦੁਖ ਮਿਟਾਇਆ ਰਹਾਓ ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਪਾਣੀ ਨਾਨਕ ਦਾਸ ਬਖਾਣੀ ਨਿਰਮਲ ਅਕਥ ਕਹਾਣੀ ਸੋਰਠ ਮਹਲਾ 5 ਬੁਖੇ ਖਾਵਤ ਲਾਜ ਨਾ ਆਵਾਏ ਤਿਉ ਹਰ ਜਨ ਹਰ ਗੁਣ ਗਾਵਾਏ ਆਪਣੇ ਕਾਜ ਕਉ ਕਿਉ ਅਲਕਾਈਐ ਜਿਤ ਸਿਮਰਨ ਦਰਗਹੈ ਮੁਖ ਉਜਲ ਸਦਾ ਸਦਾ ਸੁਖ ਪਾਈਐ ਰਹਾਉ ਜਿਉ ਕਾਮੀ ਕਾਮ ਲੁਭਾਵਾਏ ਤਿਉ ਹਰ ਦਾਸ ਹਰ ਜਸ ਪਾਵਾਏ ਜਿਉ ਮਾਤਾ ਬਾਲ ਲਪਟਾਵਾ ਏ ਤਿਉ ਗਿਆਨੀ ਨਾਮ ਕਮਾਵਾਏ ਗੁਰਪੂਰੇਤੀ ਪਾਵੈ ਜਨ ਨਾਨਕ ਨਾਮ ਧਿਆਵੈ ਸੋਰਠ ਮਹਲਾ ਪੰਜਵਾ ਸੋਖ ਸੰਦ ਘਰ ਆਇਆ ਨਿੰਦਕ ਕੈ ਮੁਖ ਛਾਇਆ ਪੂਰੇ ਗੁਰ ਪਹਿਰਾਇ ਬਿਨ ਸੇ ਦੁਖ ਸਵਾਇ ਸੰਤੋ ਸਾਚੇ ਕੀ ਬੜਾਈ ਜਿਨ ਅਚਰਜ ਸੋਭ ਬਣਾਈ ਰਹਾਓ ਬੋਲੇ ਸਾਹਿਬ ਕਾਏ ਪਾਣਾਏ ਦਾਸ ਬਾਣੀ ਬ੍ਰਹਮ ਬਖਾਣਾਏ ਨਾਨਕ ਪ੍ਰਭ ਸੁਖ ਦਾਈ ਜਿਨ ਪੂਰੀ ਬਣਤ ਬਣਾਈ ਸੋਰਠ ਮਹਲਾ 5 ਪ੍ਰਭ ਆਪਣਾ ਹਿਦੈ ਧਿਆਈ ਘਰ ਸਹੀ ਸਲਾਮਤ ਆਈ ਸੰਤੋਖ ਭਾਇਆ ਸੰਸਾਰੇ ਗੁਰ ਪੂਰਾ ਲੈ ਤਾਰੇ ਸੰਤੋਹ ਪ੍ਰਭ ਮੇਰਾ ਸਦਾ ਦਇਅਲ ਆਪਣੇ ਭਗਤ ਕੀ ਗਣ ਤਨ ਗਣਾਈ ਰਾਖੈ ਬਾਲ ਗੋਪਾਲ ਰਹਾਉ ਹਰ ਨਾਮ ਰਿਦਾ ਉਰ ਧਾਰੇ ਤਿੰਨ ਸਭੀ ਥੋਕ ਸਵਾਰੀ ਗੁਰਪੂਰੈ ਤਸ ਦੀਆ ਫਿਰ ਨਾਨਕ ਦੂਖ ਨਾ ਥੀਆ ਸੋਰਠ ਮਹਲਾ ਪੰਜਵਾਂ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਬੜਿਆਈ ਤਾਂ ਕੀ ਕੀਮਤ ਕਹੀ ਨਾ ਜਾਈ ਹਾਂ ਕੁਰਬਾਨ ਜਾਈ ਤੇਰੇ ਨਾਮ ਵੈ ਜਿਸ ਨੂੰ ਬਖਸ਼ ਲਾਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵਹਿ ਰਹਾਓ ਤੂੰ ਭਾਰੋ ਸੁਆਮੀ ਮੀਰਾ ਸੰਤਾਂ ਪਰਵਾਸ ਤੀਰਾ ਨਾਨਕ ਪ੍ਰਭ ਸਰਣਾਈ ਮੁਖ ਨਿੰਦਕ ਕੈਸਾਈ ਸੋਰਠ ਮਹਲਾ ਪੰਜਵਾ ਆਗੈ ਸੁਖ ਮੇਰੇ ਮੀਤਾ ਪਾਛੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤ ਹੋ ਨਾਹੀ ਸਾਚੇ ਸਾਹਿਬ ਸਿਉ ਮਨ ਮਾਨਿਆ ਹਰ ਸਰਵ ਨਿਰੰਤਰ ਜਾਨਿਆ ਰਹਾਓ ਸਭ ਜੀ ਤੇਰੀ ਦਇਆਲਾ ਆਪਣੇ ਭਗਤ ਕਰਹਿ ਪ੍ਰਤਪਲ ਆਚਰਜ ਤੇਰੀ ਬੜਾਈ ਨਿਤ ਨਾਨਕ ਨਾਮ ਧਿਆਈ ਸੋਰਠ ਮਹਲਾ 5 ਨਾਲ ਨਾਰਾਇਣ ਮੇਰਾ ਜਮਦੂਤ ਨ ਆਵਾਏ ਨੀਰੈ ਕਾਂਠ ਲਾਏ ਪ੍ਰਭ ਰਾਖੈ ਸਤ ਗੁਰ ਕੀ ਸੱਚ ਸਾਖੈ ਗੋਰ ਪੂਰਾਏ ਪੂਰੀ ਕੀਤੀ ਦਸ਼ਮਨ ਮਾਰ ਬਿਡਾਰੀ ਸਗਲੇ ਦਾਸ ਕਉਸ ਮਤ ਦਿੱਤੀ ਰਹਾਓ ਪ੍ਰਭ ਸਗਲੇ ਥਾਨ ਬਸਾਈ ਸੁਖ ਸਾੰਦ ਫਿਰ ਆਈ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਟਾਈ ਸੋਰਠ ਮਹਲਾ ਪੰਜਵਾਂ ਸਾਰਵ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ ਦਰਸ਼ਨ ਭੇਟਤ ਹੋਤ ਅਨੰਦਾ ਦੁਖ ਗਯਾ ਹਰ ਗਾਇਐ ਹਰ ਰਸ ਪੀਵਹੁ ਪਾਈ ਨਾਮ ਜਪਹੁ ਨਾਮੋ ਆਰਦਹੁ ਗੁਰ ਪੂਰੇ ਕੀ ਸਰਣਾਈ ਰਹਾਓ ਦੇ ਸਹਾਇ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਪਾਈ ਨਾਨਕ ਕੀ ਬੇਨਾਂੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ ਸੋਰਠ ਮਹਲਾ 5 ਕਰਨ ਕਰਾਵਣ ਹਰ ਅੰਤਰ ਜਾਮੀ ਜਨ ਆਪਣੇ ਕੀ ਰਾਖੈ ਜਾ ਜਾਕਾਰ ਹੋਤ ਜਗ ਪੀਤਰ ਸਬਦ ਗੁਰੂ ਰਸ ਚਾਖੈ ਪ੍ਰਭ ਜੀ ਤੇਰੀ ਓਟ ਗੁਸਾਈ ਤੂੰ ਸਮਰਥ ਸਰਨ ਕਾ ਦਾਤਾ ਆਠ ਪਹਿਰ ਤੁਮ ਤਿਆਈ ਰਹਾਓ ਜੋ ਜਨ ਭਜਨ ਕਰੇ ਪ੍ਰਭ ਤੇਰਾ ਤਿਸ ਆਂ ਦੇਸਾ ਨਾਹੀ ਸਤਗੁਰ ਚਰਨ ਲਗੇ ਭਾਉ ਮਿਟਿਆ ਹਰ ਗੁਣ ਗਾਈ ਮਨ ਮਾਹੀ ਸੂਖ ਸਹਜ ਆਨੰਦ ਕਨੇਰੀ ਸਤਗੁਰ ਦਿਆ ਦਿਲਾਸ ਜਿਣ ਘਰ ਆਏ ਸੋਭਾ 세ਤੀ ਪੂਰਨ ਹੋਈ ਅਸ ਪੂਰਾ ਗੁਰ ਪੂਰੀ ਮਤ ਜਾ ਕੀ ਪੂਰਨ ਪ੍ਰਵ ਕੀ ਕਾਮ ਗੁਰ ਚਰਨੀ ਲਾਗ ਤਰਿਓ ਭਵ ਸਾਗਰ ਜਪ ਨਾਨਕ ਹਰ ਹਰ ਨਾਮ ਸੋਰਠ ਮਹਲਾ ਪੰਜਵਾਂ ਭਇਓ ਕਿਰਪਾਲ ਦੀਨ ਦੁਖ ਭੰਜਨ ਆਪੇ ਸਭ ਵਿਦ ਥਾਟੀ ਖੈਨ ਮਹ ਰਾਖ ਲਿਓ ਜਨ ਆਪਣਾ ਗੁਰ ਪੂਰਾ ਬੇੜੀ ਕਾਟੀ ਮੇਰੇ ਮਨ ਗੁਰ ਗੋਬਿੰਦ ਸਾਧ ਧਿਆਈਐ ਸਗਲ ਕਲੇਸ਼ ਮਿਟ ਹੈ ਸਤਨ ਤੀ ਮਨ ਚਿੰਦਿਆ ਫਲ ਪਾਈਐ ਰਹਾਓ ਜੀ ਜੰਤ ਜਾਕੇ ਸਭ ਕੀਨੇ ਪ੍ਰਭ ਊਚ ਆਗਮ ਅਪਾਰ ਸਾਧ ਸੰਗ ਨਾਨਕ ਨਾਮ ਧਿਆਇਆ ਮੁਖ ਊਜਲ ਭਏ ਦਰਬਾਰਾ ਸੋਰਠ ਮਹਲਾ 5 ਸਿਮਰਉ ਆਪਣਾ ਸਾਈਂ ਦਿਨ ਸਰਾਣ ਸਦ ਧਾਈ ਹਾਥ ਦੇ ਜਨ ਰਾਖੀ ਹਰ ਨਾਮ ਮਹਾਰਸ ਚਾਖੀ ਆਪਨੇ ਗੁਰ ਉਪਰ ਕੁਰਬਾਨ ਭੈ ਕਿਰਪਾਲ ਪੂਰਨ ਪ੍ਰਵਦਾਤੇ ਜੀ ਹੋਏ ਮਿਹਰਬਾਨ ਰਹਾਓ ਨਾਨਕ ਜਨ ਸਰਨਾਈ ਜਨ ਪੂਰਨ ਪੈਜ ਰਖਾਈ ਸਗਲੇ ਦੁਖ ਮਟਾਈ ਸੁਖ ਪਹੁੰਚੋ ਮੇਰੇ ਭਾਈ ਸੋਰਠ ਮਹਲਾ ਪੰਜਵਾਂ ਸੋਨਹੁ ਬੇਨਾਂਤੀ ਠਾਕੁਰ ਮੇਰੇ ਜੀ ਜਨਤ ਤੇਰੇ ਧਾਰੇ ਰਾਖ ਪਐ ਜ ਨਾਮ ਆਪਣੇ ਕੀ ਕਰਨ ਕਰਾਵਨ ਹਾਰੇ ਪ੍ਰਭ ਜੀਓ ਖਸ ਮਾਨ ਕਰ ਪਿਆਰੇ ਬੁਰੇ ਭਲੇ ਹਮ ਥਾਰੇ ਰਹਾਓ ਸੁਣੀ ਪੁਕਾਰ ਸਮਰਥ ਸੁਆਮੀ ਬੰਦਨ ਕਾਟ ਸਵਾਰੇ ਬਾਹਰ ਸਰ ਪਾਓ ਸੇਵਕ ਜਨ ਮਿਲੀ ਨਾਨਕ ਪ੍ਰਗਟ ਪਹਾਰੇ ਸੋਰਠ ਮਹਲਾ 5 ਜੀ ਜੰਤ ਸਭ ਬਸ ਕਰ ਦੀਨੇ ਸੇਵਕ ਸਭ ਦਰਬਾਰੇ ਅੰਗੀਕਾਰ ਕੀਓ ਪ੍ਰਭ ਆਪਣੇ ਭਾਵ ਨਿਦ ਪਾਰ ਉਤਾਰੇ ਸੰਤਨ ਕੀ ਕਾਰਜ ਸਗਲ ਸਵਾਰੀ ਦੀਨ ਦਇਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ ਰਹਾਉ ਆਓ ਬੈਠ ਆਦਰ ਸਭ ਥਾਈ ਊਨ ਨਾ ਕਤ ਹੂੰ ਬਤ ਭਗਤ ਸਿਰ ਪਾਓ ਦਿਓ ਜਨ ਆਪਣੇ ਪਰਤਾਪ ਨਾਨਕ ਪ੍ਰਭ ਜਤਾ ਸੋਰਠ ਮਹਲਾ 9 ਇਕ ਓੰਕਾਰ ਸਤਿਗੁਰ ਪ੍ਰਸਾਦਿ ਰੇ ਮਨ ਰਾਮ ਸਿਉ ਕਰ ਪ੍ਰੀਤ ਸਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ ਰਹਾਉ ਕਰ ਸਾਧ ਸੰਗਤਿ ਸਿਮਰ ਮਾਦੋ ਹੋਹਿ ਪਤ ਤਪੁਨੀਤ ਕਾਲ ਬਿਆਲ ਜਿਉ ਪਰਿਓ ਡੋਲੇ ਮੁਖ ਫਸਾਰੇ ਨੀਤ ਆਜ ਕਾਲ ਫੁਨ ਤੋਹੀ ਗਰਸ ਹੈ ਸਮਝ ਰੱਖੋ ਚੀਤ ਕਹੈ ਨਾਨਕ RAM ਭਜ ਲਾਏ ਜਾਤ ਅਵਸਰ ਬੀਤ ਸੋਰਠ ਮਹਲਾ ਨਵਾਂ ਮਨ ਕੀ ਮਨ ਹੀ ਮਾਹੇ ਰਹੀ ਨਾ ਹਰ ਭਜੇ ਨਾ ਤੀਰਥ ਸੇਵੀ ਚੋਟੀ ਕਾਲ ਗਹੀ ਰਹਾਓ ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ ਅਵਰ ਸਗਲ ਮਿਥਿਆਈ ਜਾਣੋ ਭਜਨ ਰਾਮ ਕੋ ਸਹੀ ਫੇਰ ਤ ਫੇਰ ਤ ਬਹੁਤੀ ਯੁਗ ਹਾਰਿਓ ਮਾਨਸ ਦੇਹੀ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ ਸੋਰਠ ਮਹਲਾ ਨਵਾ ਮਾਨਰੀ ਕੌਣ ਕੋ ਮਤ ਤੈ ਲੀਨੀ ਪਰਦਾਰਾ ਨਿੰਦਿਆ ਰਾਸ ਰਚਿਓ ਰਾਮ ਭਗਤ ਨਹਿ ਕੀਨੀ ਰਹਾਓ ਮੌਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕਉ ਤਾਇ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇ ਨਾ ਹਰ ਭਜਿਓ ਨਾ ਗੁਰ ਜਨ ਸੀਵਿਓ ਨਾਹਿ ਉਪਜਿਓ ਕਛ ਗਿਆਨ ਕਟ ਹੀ ਮਾਹੇ ਨਰੰਜਨ ਤੀਰੈ ਤੈ ਖੋਜਤ ਉਦਿਆਨ ਬਹੁਤ ਜਨਮ ਭਰਮਤ ਤੈ ਹਾਰਿਓ ਅਸਥਿਰ ਮਤ ਨਹੀਂ ਪਾਈ ਮਾਨਸ ਦੇਹੀ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਸੋਰਠ ਮਹਲਾ 9 ਮਨ ਰੇ ਪ੍ਰਵਕੀ ਸਰਨ ਵਿਚਾਰੋ ਜੇ ਸਿਮਰਤ ਗਨ ਕਾਸੀ ਉਦਰੀ ਤਾ ਕੋ ਜਸ ਔਰ ਤਾਰੋ ਰਹਾਓ ਅਟਲ ਭਾਇਓ ਧਰੂ ਜਾ ਕੈ ਸਿਮਰਨ ਹਰਨਰ ਭੈ ਪਦ ਪਾਇਆ ਦੁਖ ਹਰਤਾ ਇਹ ਬਿਦ ਕੋ ਸੁਆਮੀ ਤਾ ਕਾਹੀ ਬਿਸਰਾਇ ਜਬ ਹੀ ਸਰਨ ਗਾਹੀ ਕਿਰਪਾ ਨਿਦ ਗਜ ਗ੍ਰਹਤੀ ਛੂਟਾ ਮਹਿਮਾ ਨਾਮ ਕਹਾ ਲਓ ਬਰਨੋ ਰਾਮ ਕਹਿਤ ਬੰਦਨ ਤਹਿ ਟੂਟਾ ਅਜਾ ਮਲ ਪਾਪੀ ਜਗ ਜਾਣੈ ਨਿਮਖ ਮਾਹੀ ਨਿਸਤਾਰ ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰ ਸੋਰਠ ਮਹਲਾ ਨਵਾਂ ਪ੍ਰਾਨੀ ਕੌਣ ਉਪਾਉ ਕਰੈ ਜਾਤੀ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ ਰਹਾਉ ਕੌਣ ਕਰਮ ਵਿਦਿਆ ਕਹੋ ਕੈਸੀ ਧਰਮ ਕੌਣ ਫੁਨ ਕਰਾਈ ਕੌਣ ਨਾਮ ਗੁਰ ਜਾ ਕੈ ਸਿਮਰੈ ਭਵ ਸਾਗਰ ਕਉ ਤਾਰਾਈ ਕਲਮ ਏਕ ਨਾਮ ਕਿਰਪਾ ਨਿਦ ਜਾਹੀ ਜਪੈ ਗਤ ਪਾਵੈ ਔਰ ਧਰਮ ਤਾ ਕਐ ਸਮ ਨਾਹਿਨ ਇਹ ਵਿਦ ਬੀਦ ਬਤਾਵੈ ਸੁਖ ਦੁਖ ਰਹਤ ਸਦਾ ਨਰਲੇਪੀ ਜਾਂ ਕਉ ਕਹਿ ਤ ਗਸਾਈ ਸੋ ਤ ਮਹੀ ਮਹਿ ਬਸੈ ਨਰੰਤਰ ਨਾਨਕ ਦਰਪਨ ਨਿ ਆਈ ਸੋਰਠ ਮਹਲਾ 9 ਮਾਈ ਮੈਂ ਕਹਿ ਬਿਦ ਲਖੋ ਗੁਸਾਈ ਮਹਾ ਮੋਹ ਅਗਿਆਨ ਤੇ ਮਰ ਮੋ ਮਨ ਰਹੀ ਔਰ ਜਾਈ ਰਹਾਓ ਸਗਲ ਜਨਮ ਭਰਮ ਹੀ ਭਰਮ ਖੋਇ ਨਾਹ ਅਸਥਿਰ ਮਤ ਪਾਈ दिखया सखत रहो निस वासर नह छूटा साद साध संग कबहू नहीं कीना नह कीरत प्रभ गाई जन नानक मैं नाह को गुण राख लिहो सरनाई सोरठ महला नवा माई मन मेरो बस नाह ਨੇ ਸਵਾ ਸੁਰ ਬਿਖਿਨ ਕਉਤਾਵਤ ਕਹਿ ਬਿਦ ਰੋ ਕਉਤਾਹੀ ਰਹਾਉ ਬੇਦ ਪੁਰਾਨ ਸਿਮਰਤ ਕੀ ਮਤ ਸੁਨ ਨਿਮਖ ਨਾਹੀ ਵਸਾਵੇ ਪਰ ਧਨ ਪਰਦਾਰਾ ਸਿਉ ਰਚਿਓ ਬਿਰਥਾ ਜਨਮ ਸਿਰਾਵੇ ਮਦ ਮਾਇਆ ਕਾਇ ਭਾਇਓ ਬਾਵਰੋ ਸੂਜਤ ਨਾਹੀ ਕਛ ਗਿਆਨ ਕਟ ਹੀ ਭੀਤਰ ਵਸਤ ਨਰੰਜਨ ਤਾ ਕੋ ਮਰਮ ਨ ਜਾਣ ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੀ ਤਬ ਨਾਨਕ ਚੇਤਿਓ ਚਿੰਤਾ ਮਨ ਕਾਟੀ ਜਮ ਕੀ ਫਾਸੀ ਸੋਰਠ ਮਹਲਾ ਨਵਾਂ ਏ ਨਰ ਇਹ ਸਾਚੀ ਜੀ ਤਾਰ ਸਗਲ ਜਗਤ ਹੈ ਜੈਸੀ ਸੁਪਨਾ ਬਿਨ ਸਤ ਲਗਤ ਨੰਬਾਰ ਰਹਾਓ ਬਾਰੂ ਪੀਤ ਬਨਾਈ ਰਚ ਪਚ ਰਹਤ ਨਹੀਂ ਦਿਨ ਚਾਰ ਤੈਸੇ ਹੀ ਇਹ ਸੁਖ ਮਾਇਆ ਕੀ ੁਰ ਜਿਓ ਕਹਾ ਗੁਬਾਰ ਅਜ ਹੂੰ ਸਮਝ ਕਛ ਬਿਗਰਿਓ ਨਾਹਿਨ ਭਜਲੇ ਨਾਮ ਮੁਰਾਰ ਕਹੋ ਨਾਨਕ ਨਿਜ ਮਤ ਸਾਧਨ ਕਉ ਪਾਖਿਓ ਤੋਹੀ ਪੁਕਾਰ ਸੋਰਠ ਮਹਲਾ ਨਵਾਂ ਇਹ ਜਗ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣੈ ਸੁਖ ਲਾਗਿਓ ਦੁਖ ਮੈਂ ਸੰਗ ਨਾ ਹੋਈ ਰਹਾਓ ਦਾਰਾ ਮੀਤ ਪੂਤ ਸਨ ਵੰਦੀ ਸਗਰੇ ਧਨ ਸਿਓ ਲਾਗੀ ਜਬ ਹੀ ਨਿਰ ਧਨ ਦੇਖਿਓ ਨਰਕ ਸੰਗ ਛਾੜ ਸਭ ਭਾਗੀ ਕਹੋ ਕਹਾ ਇਆ ਮਨ ਬਉਰੀ ਕਉ ਇਨ ਸਿਓ ਨੇਹੋ ਲਗਾਇਓ ਦੀਨਾ 나ਥ ਸਕਲ ਭਾਇ ਪੰਜਨ ਜਸ ਤਾ ਕੋ ਬਿਸਰਾਇਓ ਸੁਾਨ ਪੂਛ ਜਿਉ ਭਾਇਓ ਨਾ ਸੂਦੋ ਬਹੁਤ ਯਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰੋ ਲੀਨੋ ਸੋਰਠ ਮਹਲਾ ਨਵਾਂ ਮਾਨ ਰਈ ਗਾਹਿਓ ਨਾ ਗੁਰੂ ਪਦੀਸ ਕਹਾਂ ਭਇਓ ਜੋ ਮੂंड मुंडायो ਭਗਵਉ ਕੀਨੋ ਪੀਸ ਰਹਾਓ ਸਾਚ ਛਾੜ ਕਾ ਝੂਠਾ ਹੈ ਲਾਗਿਓ ਜਨਮ ਆਕਾਰਥ ਖੋਇਓ ਕਰ ਪਰ ਪੰਜ ਉਦਰ ਨਿਜਪੋਖਿਓ ਪਾਸ ਕੀ ਨਿਆਈਂ ਸੋਇਓ ਰਾਮ ਭਜਨ ਕੀ ਗਤ ਨਹੀਂ ਜਾਣੀ ਮਾਇਆ ਹਾਥ ਬਿਕਾਨਾ ਉਰਜ ਰਹਿਓ ਬਿਖਿਆ ਨ ਸੰਗ ਬਉਰਾ ਨਾਮ ਰਤਨ ਵਿਸਰਾਨਾ ਰਹਿਓ ਚੇਤਨਾ ਚੀਤਿਓ ਗੋਬਿੰਦ ਬਿਰਥਾ ਆਉ ਦਸਰਾਨੀ ਕਹ ਨਾਨਕ ਹਰ ਬਿਰਧ ਪਛਾਨੋ ਭੂਲੇ ਸਦਾ ਪਰਾਨੀ ਸੋਰਠ ਮਹਲਾ ਨਵਾਂ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ ਸੋਖ ਸਨੇਹਉ ਅਰ ਭੈ ਨਹੀਂ ਜਾ ਕੈ ਕਾਂਚਨ ਮਾਟੀ ਮਾਨੈ ਰਹਾਓ ਨਾ ਨਿੰਦਿਆ ਨਾ ਹੈ ਉਸ ਤਤ ਜਾ ਕੈ ਲੋਭ ਮੋਹ ਅਭਿਮਨ ਹਰਖ ਸੋਗ ਤੀ ਰਹੇ ਨਿਆਰੋ ਨਾਹੀ ਮਾਨ અપਮਾਨ ਆਸਾ ਮਨਸਾ ਸਗਲ ਤਿਆਗੈ ਜਗਤੀ ਰਾਹੇ ਨਰਸ ਕਾਮ ਕਰੋਦ ਜਿਹ ਪਰਸ ਨਾਹੇ ਨ ਤਿਹ ਘਟ ਬ੍ਰਹਮ ਨਿਵਾਸ ਗੁਰ ਕਿਰਪਾ ਜਿਹ ਨਰ ਕਉ ਕੀਨੀ ਤਹਿ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਨੀ ਸੰਗ ਪਾਨੀ ਸੋਰਠ ਮਹਲਾ 9 ਪ੍ਰੀਤਮ ਜਾਨ ਲਿਹੋ ਮਨ ਮਾਹੀ ਆਪਣੇ ਸੁਖ ਸਿਓ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ ਰਹਾਓ ਸੁਖ ਮਿਆਨ ਬਹੁਤ ਮਿਲ ਬੈਠਤ ਰਹਿਤ ਚਾਹੂੰ ਦੇਸ ਕੀ ਰਾਇ ਦੇਪਤਾ ਪਰਈ ਸਭ ਹੀ ਸੰਗ ਛਾੜਤ ਕੋਉ ਨ ਆਵਤ ਨਿਰਾਇ ਘਰ ਕੀ ਨਾਰ ਬਹੁਤ ਹਿਤ ਜਾਸਿਓ ਅਸਦਾ ਰਹਤ ਸੰਗ ਲਾਗੀ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਇਹ ਵਿਦਕੋ ਵਿਵਹਾਰ ਬਨਿਓ ਹੈ ਜਾਸਿਓ ਨੇਹੋ ਲਗਾਇਓ ਅੰਤ ਵਾਰ ਨਾਨਕ ਬਿਨ ਹਰ ਜੀ ਕੋਊ ਕਾਮਨਾ ਆਇਓ ਸੋਰਠ ਮਹਲਾ ਪਹਿਲਾ ਘਰ ਪਹਿਲਾ ਅਸ਼ਟ ਪਦੀਆਂ ਚੌ ਤਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਜੋ ਵਿਦਾਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ ਤ੍ਰਿਸ਼ਨਾ ਰਾਚਨਾ ਪਰ ਘਰ ਜਾਵਾ ਤ੍ਰਿਸ਼ਨਾ ਨਾਮ 부ਝਾਈ ਘਰ ਪੀਤਰ ਘਰ ਗੁਰੂ ਦਿਖਾਇਆ ਸਹਜ ਰਤੀ ਮਨ ਪਾਈ ਤੂੰ ਆਪੇ ਦਾਨ ਆਪੇ ਬੀਨਾ ਤੂੰ ਦੇਵ ਹੈ ਮਤਸਾਈ ਮਨ ਬੈ ਰਾਗ ਰਤੋ ਬੈ ਰਾਗੀ ਸਬਦ ਮਨ ਬਿਧਿਆ ਮੇਰੀ ਮਾਈ ਅੰਤਰ ਜੋਤ ਨਰੰਤਰ ਬਾਣੀ ਸਾਚੀ ਸਾਹਿਬ ਸਿਉ ਲਿਵਲਾਈ ਰਹਾਉ ਅਸੰਖ ਬੈ ਰਾਗੀ ਕਹੈ ਬੈ ਰਾਗ ਸੋ ਬੈ ਰਾਗੀ ਜੀ ਖਸਮੈ ਭਾਵੈ ਹੇਰਦਾ ਸਾਬਦ ਸਦਾ ਭੈ ਰਚੀਆ ਗੁਰ ਕੀ ਕਾਰ ਕਮਾਵੇ ਏਕੋ ਚੇਤੇ ਮਨੁਆ ਨਾ ਡੋਲੇ ਤਾਵਤ ਵਰਜ ਰਹਾਵੇ ਸਹਜੀ ਮਾਤਾ ਸਦਾ ਰੰਗ ਰਤਾ ਸਾਚੀ ਕੀ ਗੁਣ ਗਾਵੇ ਮਨੁਆ ਪਾਉਣ ਬਿੰਦ ਸੁਖ ਵਾਸੀ ਨਾਮ ਬਸੈ ਸੁਖ ਪਾਈ ਜੇਵਾ ਨੇਤਰ ਸੋਤਰ ਸਚ ਰਾਤੀ ਜਲ ਬੂਜੀ ਤੁਝ ਹੈ 부ਝਾਈ ਆਸਨ ਰਾਸ ਰਹੇ ਬੈਰਾਗੀ ਨਿਜ ਘਰ ਤਾੜੀ ਲਾਈ ਦੇਖਿਆ ਨਾਮ ਰਜੇ ਸੰਤੋਖੀ ਅਮਰਤ ਸਹਜ ਪੀਆਈ ਜੁਬੇਦਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ ਸਭ ਜਗ ਤੇਰਾ ਤੂੰ ਏਕੋ ਦਾਤਾ ਵਰਨਾ ਦੂਜਾ ਪਾਈ ਮਨਮੁਖ ਜੰਤ ਦੁਖ ਸਦਾ ਨਿਵਾਸੀ ਗੁਰਮੁਖ ਦੀ ਵਡਿਆਈ ਅਪਰ ਅਪਾਰ ਅਗੰਮ ਅਗੋਚਰ ਕਹਿਣੇ ਕੀ ਮਨਾ ਪਾਈ ਸੋਨ ਸਮਾਦ ਮਹਾ ਪਰਮਾਰਥ ਤੀਨ ਭਵਨ ਪਤ ਨਾਮੰ ਮਾਸਤਕ ਲੇਖ ਜੀਆਂ ਜਗ ਜੋਨੀ ਸਿਰ ਸਿਰ ਲੇਖ ਸਹਾਮੰ ਕਰਮ ਸੁਕਰਮ ਕਰਾਈ ਆਪੀ ਆਪੀ ਭਗਤ ਦਰੜਾਮੰ ਮਨ ਮੁਖ ਝੂਠ ਲਹੈ ਭੈਮਾਨ ਆਪੀ ਗਿਆਨ ਅਗਾਮੰ ਜਿਨ ਚ ਆਖਿਆ ਸਈ ਸਾਧ ਜਾਣਨ ਜਿਉ ਗੂੰਗੀ ਮਠਿਆਈ ਅਕਥੈ ਕਾਖਿਆ ਕਥਿਐ ਭਾਈ ਚਾਲੋ ਸਦਾ ਰਜਾਈ ਗੁਰਦਾਤਾ ਮੀਲੀ ਤਾ ਮਤ ਹੋਵੈ ਨਿਗੁਰੇ ਮਤ ਨ ਕਾਈ ਜਿਉ ਚਲਾਏ ਤਿਉ ਚੱਲ ਹੈ ਭਾਈ ਹੋਰ ਕਿਆ ਕੋ ਕਰੈ ਚਤਰਾਈ ਇਕ ਭਰਮ ਭਲਾ ਇਕ ਭਗਤੀ ਰਾਤੀ ਤੇਰਾ ਖੀਲ ਅਪਾਰ ਜੇ ਤ ਤੋਦ ਲਾਈ ਤੀ ਹਾ ਫਲ ਪਾਇਆ ਤੂੰ ਹੁਕਮ ਚਲਾਵਣਹਾਰਾ ਸੇਵਾ ਕਰੀ ਜੇ ਕਿਛ ਹੋਵੇ ਆਪਣਾ ਜੀਉ ਪਿੰਡ ਤੁਮਾਰਾ ਸਤਗੁਰ ਮਿਲਿਆ ਕਿਰਪਾ ਕੀਨੀ ਅਮਰਤ ਨਾਮ ਆਧਾਰਾ ਗਗਨਾਤਰ ਵਾਸਿਆ ਗੁਣ ਪ੍ਰਗਾਸਿਆ ਗੁਣ ਮਹਾਂ ਗਿਆਨ ਧਿਆਨ ਨਾਮ ਮਨ ਭਾਵਾ ਕਹੇ ਕਹਾਵਾਏ ਤਤੋ ਤਤ ਬਖਾਨ ਸਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸਬਦੈ ਜਗ ਬਉਰਾਨ ਪੂਰਾ ਬੈਰਾਗੀ ਸਹਿਜ ਸੁਭਾਗੀ ਸਚ ਨਾਨਕ ਮਨ ਮਨ ਸੋਰਠ ਮਹਲਾ ਪਹਿਲਾ ਤੈ ਤੋ ਕੀ ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ ਪਾਪ ਪੁੰਨ ਜਗ ਜਾਇਆ ਭਾਈ ਬਿਨ ਸੈ ਨਾਮ ਵਿਸਾਰੀ ਇਹ ਮਾਇਆ ਜਗ ਮੋਹਣੀ ਭਾਈ ਕਰਮ ਸਭੀ ਬੇਕਾਰੀ ਸੁਣ ਪੰਡਤ ਕਰਮਾਕਾਰੀ ਜਿਤ ਕਰਮ ਸੁਖ ਉਪਜੈ ਭਾਈ ਸੋ ਆਤਮ ਤਤ ਵਿਚਾਰੀ ਰਹਾਉ ਸਾਸਤ ਬੇਦ ਬਕੈ ਖੜੋ ਭਾਈ ਕਰਮ ਕਰੋ ਸੰਸਾਰੀ ਪਖੰਡ ਮੈਲ ਨਾ ਚੂਕਾਈ ਭਾਈ ਅੰਤਰ ਮੈਲ ਬਿਕਾਰੀ ਇਨ ਬੇਦ ਡੂਬੀ ਮਾਕੁਰੀ ਭਾਈ ਉੰਡੀ ਸਿਰ ਕੈ ਭਾਰੀ ਦੁਰਮਤ ਘਣੀ ਬੇਗੋਤੀ ਭਾਈ ਦੂਜੈ ਭਾਏ ਖੁਆਈ ਬਿਨ ਸਤਗੁਰ ਨਾਮ ਨਾ ਪਾਈਐ ਭਾਈ ਬਿਨ ਨਾਮੈ ਭਰਮ ਨਾ ਜਾਈ ਸਤਗੁਰ ਸੇਵੀ ਤਾਂ ਸੁਖ ਪਾਈ ਭਾਈ ਆਵਣ ਜਾਣ ਰਹੀ ਸਾਚ ਸਹਜ ਗੁਰ ਤੇ ਉਪਜੈ ਭਾਈ ਮਨ ਨਿਰਮਲ ਸਾਚ ਸਮਾਈ ਗੁਰ ਸੀ ਵੀ ਸੋ ਬੂਝੈ ਭਾਈ ਗੁਰ ਬਿਨ ਮਗ ਨ ਪਾਈ ਜਿਸ ਅੰਤਰ ਲੋਭ ਕੇ ਕਰਮ ਕਮਾਵਾਏ ਭਾਈ ਕੂੜ ਬੋਲ ਬਿਖ ਖਾਈ ਪੰਡਤ ਦਹੀ ਬੇਲੋਈਏ ਭਾਈ ਵਿਚੋਂ ਨਿਕਲੇ ਤਥ ਜਲ ਮਥੀਆ ਜਲ ਦੇਖੀਆ ਭਾਈ ਇਹੋ ਜਗ ਇਹ ਬਥ ਬੇਨਗੁਰ ਭਰਮ ਬਿਗੋਚੀ ਆ ਭਾਈ ਘਟ ਘਟ ਦਿਉ ਆ ਲਖ ਇਹੋ ਜਗ ਤਾਗੋ ਸੂਤ ਕੋ ਪਾਈ ਦਸ ਦਿਸ ਬਾਦੋ ਮਾਈ ਬੇਨਗੁਰ ਗਾਠ ਨਾ ਛੂਟਾਈ ਭਾਈ ਥਾਕੇ ਕਰਮ ਕਮਾਈ ਇਹੋ ਜਗ ਭਰਮ ਭੁਲਾਇਆ ਭਾਈ ਕਹਿਣਾ ਕਿਛੂ ਨਾ ਜਾਏ ਗੁਰ ਮਿਲਿਆ ਭਾਉ ਮਨ ਵਸੈ ਭਾਈ ਭੈ ਮਰਣਾ ਸਚ ਲੀਖ ਮਜਨ দান ਚੰਗਿਆਈਆਂ ਭਾਈ ਦਰਗਹ ਨਾਮ ਵਸੀਖ ਗੁਰ ਅੰਕਸ ਜਿਨ ਨਾਮ ਦਰੜਾਇਆ ਭਾਈ ਮਨ ਵਸਿਆ ਚੂਕਾ ਪੀਖ ਇਹੋ ਤਨ ਹਾਟ ਅਸਰਾਫ ਕੋ ਭਾਈ ਬਖਰ ਨਾਮ ਅਪਾਰ ਇਹੋ ਵਖਰ ਵਪਾਰੀ ਸੋ ਦਰੜੈ ਪਾਈ ਗੁਰ ਸ਼ਬਦ ਕਰੀ ਵਿਚਾਰ ਧਨ ਵਪਾਰੀ ਨਾਨਕਾ ਪਾਈ ਮੇਲ ਕਰੀ ਬਾਪਾਰ ਸੋਰਠ ਮਹਲਾ ਪਹਿਲਾ ਜਿਨਿ ਸਤਗੁਰ ਸਿਵਿਆ ਪਿਆਰੇ ਤਿਨ ਕੀ ਸਾਥ ਤਰੇ ਤਿੰਨਾ ਠਾਕ ਨਾ ਪਾਈਐ ਪਿਆਰੀ ਅੰਮ੍ਰਿਤ ਰਸਨ ਹਰੀ ਬੂਡੇ ਭਾਰੇ ਭਾਇ ਬਿਨਾ ਪਿਆਰੀ ਤਾਰੇ ਨਦਰ ਕਰੀ ਪੀ ਤੂੰ ਹੈ ਸਲਾਹਣਾ ਪਿਆਰੀ ਪੀ ਤੇਰੀ ਸਲਾਹ ਬਿਨ ਬੋਹਿ ਥਪੜ ਡੂਬੀਐ ਪਿਆਰੀ ਕੰਦੀ ਪਾਈ ਕਹ ਰਹਾਓ ਸਲਾਹੀ ਸਲਾਹਣਾ ਪਿਆਰੇ ਦੂਜਾ ਵਰਨਾ ਕੋਈ ਮੇਰੇ ਪ੍ਰਭ ਸਲਾਹਨ ਸੇ ਭਲੇ ਪਿਆਰੇ ਸਭ ਦਰ ਤੀਰੰਗ ਹੋਈ ਤਿਸ ਕੀ ਸੰਗਤ ਜੀ ਮਿਲਾ ਪਿਆਰੇ ਰਸ ਲੈ ਤਤ ਬਿਲੋਈ ਪਤ ਪਰਵਾਨਾ ਸਾਚ ਕਾ ਪਿਆਰੇ ਨਾਮ ਸਚਾ ਨੀਸਾਨ ਆਇਆ ਲਿਖ ਲੈ ਜਾਵਣਾ ਪਿਆਰੀ ਹੁਕਮੀ ਹੁਕਮ ਪਛਾਣ ਗੁਰ ਬਿਨ ਹੁਕਮ ਨਾ ਬੂਝਿਆ ਪਿਆਰੀ ਸਾਚੀ ਸਾਚਾ ਤਾਣ ਹੁਕਮੇ ਅੰਦਰ ਨਿਮਿਆ ਪਿਆਰੀ ਹੁਕਮੇ ਉਦਰ ਮਹਾਰ ਹੁਕਮੇ ਅੰਦਰ ਜੰਮਿਆ ਪਿਆਰੀ ਊਦੋ ਸਿਰ ਕੈ ਪਾਰ ਗੁਰਮੁਖ ਦਰਗਹ ਜਾਣੀਐ ਪਿਆਰੀ ਚੱਲੇ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੀ ਹੁਕਮੇ ਜਾਦੂ ਜਾਈ ਹੁਕਮੇ ਬੰਨ ਚਲਾਈਐ ਪਿਆਰੀ ਮਨ ਮੁਖ ਲਹੈ ਸਜਾਈ ਹੁਕਮੇ ਸ਼ਬਦ ਪਛਾਣਿਆ ਪਿਆਰੀ ਦਰਗਹੇ ਪੈਦਾ ਜਾਈ ਹੁਕਮੇ ਗਣਤ ਗਣਾਈਏ ਪਿਆਰੀ ਹੁਕਮੇ ਹਉਮੈ ਦੋਈ ਹੁਕਮੇ ਭਾਵੈ ਪਵਾਈਏ ਪਿਆਰੀ ਆਪ ਗੁਣ ਮੁਠੀ ਰੋਈ ਹੁਕਮ ਸੰਜਾਪੈ ਸਾਹ ਕਾ ਪਿਆਰੀ ਸੱਚ ਮਿਲੈ ਵਡਿਆਈ ਹੋਈ ਆਖਣ ਔਖਾ ਆਖੀਏ ਪਿਆਰੀ ਕਿਉ ਸੁਣੀਐ ਸਚ ਨਾਉ ਜਿੰਨੀ ਸੋਸਲਾਹਿਆ ਪਿਆਰੀ ਹਉ ਤੈਨ ਬਲੇ ਹਾਰੇ ਜਾਓ ਨਾਉ ਮਿਲਾਏ ਸੰਤੋਖੀਆਂ ਪਿਆਰੀ ਨਦਰੀ ਮੇਲ ਮਿਲਾਓ ਕਾਇਆ ਕਾਗਦ ਜੇ ਥੀਐ ਪਿਆਰੀ ਮਨਮਸ ਬਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੀ ਹਰ ਗੁਣ ਲਿਖੋ ਵਿਚਾਰ ਤਨ ਲਿਖਾਰੀ ਨਾਨਕਾ ਪਿਆਰੇ ਸਾਚ ਲਿਖਾਇ ਉਰਤਾਰ ਸੋਰਠ ਮਹਲਾ ਪਹਿਲਾ ਪਹਿਲਾ ਦੋ ਤੁਕੀ ਤੂੰ ਗੁਣ ਦਾਤਾ ਨਿਰਮਲੋ ਭਾਈ ਨਿਰਮਲ ਨਾ ਮਨ ਹੋਈ ਹਮ ਅਪਰਾਧੀ ਨਿਰਗੁਣੇ ਭਾਈ ਤੁਝ ਹੀ ਤੇ ਗੁਣ ਸੋਈ ਮੇਰੇ ਪ੍ਰੀਤਮਾ ਤੂੰ ਕਰਤਾ ਕਰੀਖ ਹਉ ਪਾਪੀ ਪਖਾਂਡਿਆ ਭਾਈ ਮਨ ਤਨ ਨਾਮ ਬਸੀਖ ਰਹਾਉ ਬੇਖ ਮਾਇਆ ਚਿਤ ਮੋਹਿਆ ਭਾਈ ਚਤਰਾਈ ਪਤਖੋਈ ਜਿਤ ਮਹ ਠਾਕੁਰ ਸੱਚ ਵਸੈ ਭਾਈ ਜੀ ਗੁਰ ਗਿਆਨ ਸਮੋਈ ਰੂੜਾ ਰੂੜਾ ਆਖੀਐ ਭਾਈ ਰੂੜਾ ਲਾਲ ਚਲੂਲ ਜੇ ਮਨ ਹਰਿ ਸਿਉ ਬੈ ਰਾਗੀਐ ਭਾਈ ਦਰ ਘਰ ਸਾਚ ਅਪੂਲ ਪਤਾਲੀ ਆਕਾਸ ਤੂੰ ਭਾਈ ਘਰ ਘਰ ਤੂੰ ਗੁਣ ਗਿਆਨ ਗੁਰ ਮਿਲਿਆ ਸੁਖ ਪਾਇਆ ਭਾਈ ਚੂਕਾ ਮਨਹੁ ਗਮਾਨ ਜਲ ਮਲ ਕਾਇਆ ਮਾਨ ਜੀਐ ਭਾਈ ਭੀ ਮੈਲਾ ਤਨ ਹੋਈ ਗਿਆਨ ਮਹਾਰਸਨਾਈਐ ਭਾਈ ਮਨ ਤਨ ਨਿਰਮਲ ਹੋਈ ਦੇਵੀ ਦੇਵਾ ਪੂਜਿਆ ਭਾਈ ਕੀ ਆ ਮੰਗੋ ਕੀ ਆ ਦੇਹੀ ਪਾਹਣ ਨੀਰ ਪਖਾਲੀਐ ਭਾਈ ਜਲ ਮਹਿ ਬੂਡਹ ਤਿਹੀ ਗੋ ਰਬੇਨ ਲੱਖਣਾ ਲਖੀਐ ਭਾਈ ਜਗ ਬੂੜੈ ਪਤਖੋਈ ਮੇਰੇ ਠਾਕੁਰ ਹਾਥ ਬਡਾਈਆਂ ਭਾਈ ਜੈ ਭਾਵੈ ਤੈ ਦੇ ਬਈਆਰ ਬੋਲੇ ਮੀਠਲੀ ਭਾਈ ਅਸਾਚ ਕਹੈ ਪਿਰ ਭਾਈ ਬਿਰਹ ਬੇਦੀ ਸਾਚ ਵਸੀ ਭਾਈ ਆਧੇ ਕਰਹੀ ਹਰਨਾਈ ਸਭ ਕੋ ਆਖੈ ਆਪਣਾ ਭਾਈ ਗੁਰ ਤੇ ਬੁਝੈ ਸੁਜਾਨ ਜੋ ਵੀ ਦੇਸੇ ਉਬਰੇ ਭਾਈ ਸਬਦ ਸਚਾ ਨੀਸਾਨ ਈਦਨ ਦੇਖ ਸਕੀ ਲਿਆ ਭਾਈ ਪਾਵਕ ਰੰਚਕ ਪਾਈ ਖੇਨ ਪਲ ਨਾਮ ਰਿਧਾ ਵਸੈ ਭਾਈ ਨਾਨਕ ਮਿਲਣ ਸੁ ਭਾਈ ਸੋਰਠ ਮਹਲਾ 3 ਘਰ ਪਹਿਲਾ ਤੈ ਤੁ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਧਰ ਤੂੰ ਰੱਖਦਾ ਪ੍ਰਹਿਲਾਦ ਜਨਤੁਦ ਰਾਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੁਰਮੁਖਾ ਨੂੰ ਪਰਤੀਤ ਹੈ ਹਰ ਜੀਉ ਮਨਮੁਖ ਭਰਮ ਭੁਲਾਇ ਹਰ ਜੀ ਇਹ ਤੇਰੀ ਬੜਾਈ ਭਗਤਾ ਕੀ ਪਾਇ ਜਿ ਰਖ ਤੂੰ ਸੁਆਮੀ ਭਗਤ ਤੇਰੀ ਸਰਣਾਈ ਰਹਾਉ ਭਗਤਾ ਨੂੰ ਜਮ ਜੋਹਿ ਨਾ ਸਾਕੈ ਕਾਲ ਨਾ ਨੇੜੈ ਜਾਈ ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਈ ਰੇਦਾ ਸੇਦਾ ਸਭ ਭਗਤਾਂ ਚਰਣੀ ਲਾਗੀ ਗੁਰ ਕੈ ਸਹਜ ਸੁਪਾਈ ਮਨ ਮੁਖਾਂ ਨੂੰ ਪਰਤੀਤ ਨ ਆਵਈ ਅੰਤਰ ਲੋਭ ਸੁ ਆਉ ਗੁਰਮੁਖ ਹਿਰਦੈ ਸਾਬਦ ਨਾ ਭੀਦਿਓ ਹਰ ਨਾਮ ਨ ਲਾਗਾ ਪਾਉ ਬੂੜ ਕਾਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਲਾਓ ਭਗਤਾਂ ਵਿੱਚ ਆਪ ਵਰਤਾ ਦਾ ਪ੍ਰਭ ਜੀ ਭਗਤੀ ਹੂੰ ਤੂੰ ਜਾਤ ਮਾਇਆ ਮੋਹ ਸਭ ਲੋਕ ਹੈ ਤੇਰੀ ਤੂੰ ਏਕੋ ਪੁਰਖ ਵਿਦਾਤਾ ਹਮੈ ਮਾਰ ਮਨਸਾ ਮਨ ਹੈ ਸਮਾਣੀ ਗੁਰ ਕਾ ਸਬਦ ਪਛਤ ਅਚਿੰਤ ਕੰਮ ਕਰਹਿ ਪ੍ਰਭ ਤਿਨ ਕੀ ਜਿਨ ਹਰਿ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਰਿ ਓਨਾ ਕੀ ਰੀਸ ਕਰੇ ਸੋ ਬਿਗੂਚ ਹੈ ਜਿਨ ਹਰਿ ਪ੍ਰਭ ਹੈ ਰਖਵਾਰ ਬੇਨ ਸਤਗੁਰੂ ਸੀ ਵੀ ਕਿਨੈ ਨਾ ਪਾਇਆ ਮਨ ਮੁਖ ਭੌਂ ਕੇ ਮੂਈ ਬਿਲਾਈ ਆਵਹ ਜਾਵਹ ਠੌਰ ਨਾ ਪਾਵਹ ਦੁਖ ਮਹ ਦੁਖ ਸਮਾਈ ਗੁਰਮੁਖ ਹੋਵਾ ਸੋ ਅਮਰਤ ਪੀਵਾ ਸਹਜੇ ਸਾਚ ਸਮਾਈ ਬੇਨ ਸਤਗੁਰੂ ਸੀ ਵੀ ਜਨਮ ਨਾ ਛੋੜਾਇ ਜੀ ਅਨੇਕ ਕਰਮ ਕਰੈ ਅਧਕਾਈ ਵੇਦ ਪੜਹਾ ਤੈ ਬਾਦ ਬਖਾਨ ਹੈ ਬਿਨ ਹਰ ਪਤ ਗਵਾਈ ਸਚਾ ਸਤਗੁਰ ਸਾਚੀ ਜਿਸ ਬਾਣੀ ਭਜ ਛੂਟ ਹੈ ਗੁਰ ਸਰਣਾਈ ਜਿਨ ਹਰ ਮਨ ਵਸਿਆ ਸੇ ਦਰ ਸਾਚੀ ਦਰਸਾਚੈ ਸਚਿ ਅਰ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੀਟਣ ਹਾਰਾ ਨਾਨਕ ਤਿੰਨ ਕਾ ਸਦ ਬਲੇ ਹਾਰੈ ਜਿਨ ਹਰ ਰਾਖਿਆ ਉਰ ਤਰ ਸੋਰਠ ਮਹਲਾ ਤੀਜਾ ਦੋ ਤੁਕੀ ਨਿਗੁਣਿਆ ਨੂੰ ਆਪੇ ਬਖਸ਼ ਲਐ ਭਾਈ ਸਤਗੁਰ ਕੀ ਸੇਵਾ ਲਾਈ ਸਤਗੁਰ ਕੀ ਸੇਵਾ ਊਤਮ ਹੈ ਭਾਈ RAM ਨਾਮ ਚਿਤ ਲਾਈ ਹਰ ਜੀਓ ਆਪੇ ਬਖਸ਼ ਮਿਲਾਇ ਗੁਣਹੀਣ ਹਮ ਅਪਰਾਧੀ ਪਾਈ ਪੂਰਾ ਸਤਗੁਰ ਲਾਏ ਰਲਾਈ ਰਹਾਉ ਕੌਣ ਕੌਣ ਅਪਰਾਧੀ ਬਖਸ਼ਿਆਨ ਪਿਆਰੇ ਅਸਾਚੈ ਸਬਦ ਵਿਚਾਰ ਭੌਜਲ ਪਾਰ ਉਤਾਰੈਨ ਭਾਈ ਸਤਗੁਰ ਬੀੜਾ ਚਾੜ ਮਨੂਰਾ ਤੇ ਕਾਂਚਨ ਭਏ ਭਾਈ ਗੁਰ ਪਾਰਸ ਮੇਲ ਮਿਲਾਈ ਆਪ ਛੋੜ ਨਾਉ ਮਨ ਵਸਿਆ ਭਾਈ ਜੋਤੀ ਜੋਤ ਮਿਲਾਈ ਹਾਉ ਬਾਰੀ ਹਾਉ ਬਾਰਣੇ ਭਾਈ ਸਤਗੁਰ ਕਾਉ ਸਦ ਬਲਿਹਾਰੈ ਜਾਉ ਨਾਮ ਨਿਧਾਨ ਜਿਨ ਦਿੱਤਾ ਭਾਈ ਗੁਰਮਤ ਸਹਿਜ ਸਮਾਉ ਗੁਰਬੇ ਨ ਸਹਾਇ ਨਾ ਉਪਜੈ ਭਾਈ ਪੂਛੋ ਗਿਆਨੀਆਂ ਜਾਈ ਸਤਗੁਰ ਕੀ ਸੇਵਾ ਸਦਾ ਕਰ ਭਾਈ ਵਿਚਹੁ ਆਪ ਗਵਾਈ ਗੁਰਮਤੀ ਭਾਉ ਉਪਜੈ ਭਾਈ ਭਾਉ ਕਰਨੀ ਸੱਚ ਸਾਰ ਪ੍ਰੇਮ ਪਦਾਰਥ ਪਾਈਐ ਭਾਈ ਸੱਚ ਨਾਮ ਆਧਾਰ ਜੋ ਸਤਗੁਰ ਅਸੀਬ ਹੈ ਆਪਣਾ ਭਾਈ ਤਿਨ ਕਾ ਹਉ ਲਾਗਉ ਪਾਈ ਜਨਮ ਸਵਾਰੀ ਆਪਣਾ ਭਾਈ ਕੁਲ ਭੀ ਲਈ ਬਖਸ਼ਾਈ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਈ ਨਾਨਕ ਨਾਮ ਹਰ ਮਨ ਵਾਸਾ ਹੈ ਭਾਈ ਤਿਸ ਬਿਗਨ ਨਾ ਲਾਗੈ ਕੋਈ ਸੋਰਠ ਮਹਲਾ 3 ਹਰ ਜੀਉ ਸਭ ਦੇ ਜਾਪਦਾ ਪਾਈ ਪੂਰਾ ਭਾਗ ਮਿਲਾਈ ਸਦਾ ਸੁਖ ਸੁਹਾਗਣੀ ਪਾਈ ਅਨੰਦਨ ਰਤियां ਰੰਗ ਲਾਈ ਹਰ ਜੀ ਤੂੰ ਆਪੇ ਰੰਗ ਚੜਾਈ ਗਾਵਹੋ ਗਾਵਹੋ ਰੰਗ ਰਾਤੀ ਹੋ ਭਾਈ ਹਰ ਸੇਤੀ ਰੰਗ ਲਾਈ ਰਹਾਓ ਗੁਰ ਕੀ ਕਾਰ ਕਮਾਵਣੀ ਭਾਈ ਆਪ ਛੋੜ ਚਿਤ ਲਾਈ ਸਦਾ ਸਹਜ ਫਿਰ ਦੁੱਖ ਨਾ ਲਗਾਈ ਭਾਈ ਹਰ ਆਪ ਬਸੈ ਮਨ ਆਈ ਬਿਰਕਾ ਹੁਕਮ ਨ ਜਾਣਈ ਭਾਈ ਸਾ ਕੋ ਲਖਣੀ ਕੋ ਨਾਰ ਮਨ ਹਟਕਾਰ ਕਮਾਵਣੀ ਭਾਈ ਬਿਣ ਨਾਵੈ ਕੂੜਿਆਰ ਸੇ ਗਾਵਹਿ ਜਿਨ ਮਸਤਕ ਭਾਗ ਹੈ ਭਾਈ ਭਾਈ ਸਚੈ ਬੈਰਾਗ ਅਨੰਦਨ ਰਾਤੀ ਗੁਣ ਰਵਹਿ ਭਾਈ ਨਿਰਭਉ ਗੁਰ ਲਿਵ ਲਾਗ ਸਾਵਨਾ ਮਾਰ ਜੀ ਵਾਲ ਦਾ ਭਾਈ ਅਸੋਸੀ ਬਹੁ ਦਿਨ ਰਾਤ ਸੋ ਕਿਉ ਮਨ ਹੋ ਬਿਸਾਰੀਐ ਭਾਈ ਜਿਸ ਦੀ ਵੱਡੀ ਹੈ ਦਾਤ ਮਨ ਮੁਖ ਮੈਲੀ ਡੁੰਮਣੀ ਭਾਈ ਦਰਗਹ ਨਾਹੀ ਥਾਉ ਗੁਰਮੁਖ ਹੋਵਾ ਤਾਂ ਗੁਣ ਰਵੈ ਭਾਈ ਮਿਲ ਪ੍ਰੀਤਮ ਸਾਚ ਸਮਾਉ ਇਤ ਜਨਮ ਹਰਨਾ ਚੀਤੀਓ ਭਾਈ ਕਿਆ ਮੋਹ ਦੇਸੀ ਜਾਏ ਕਿੜੀ ਪਵੰਦੀ ਮੋਹਾਉ ਨ ਭਾਈ ਵਿਖਿਆ ਨੂੰ ਲੁਭਾਈ ਨਾਮ ਸਮਾਲ ਹੈ ਸੁਖ ਬਸ ਹੈ ਭਾਈ ਸਦਾ ਸੁਖ ਸਾਤ ਸਰੀਰ ਨਾਨਕ ਨਾਮ ਸਮਾਲ ਤੂੰ ਭਾਈ ਅਪਰੰਪਰ ਗੁਣੀ ਗਹੀਰ ਸੋਰਠ ਮਹਲਾ 5 ਘਰ ਪਹਿਲਾ ਅਸ਼ਟਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਭ ਜਗ ਜਿਨ ਹੈ ਉਪਾਇ ਆਪਾਈ ਕਰਨ ਕਰਨ ਸਮਰਥ ਜੀਉ ਪਿੰਡ ਜਿਨ ਸਾਜਿਆ ਆਪਾਈ ਦੇ ਕਰ ਆਪਣੀ ਬਥ ਕੇ ਨ ਕਹੀਐ ਕਿਉ ਦੇਖੀਐ ਭਾਈ ਕਰਤਾ ਏਕ ਅਕਥ ਗੁਰ ਗੋਬਿੰਦ ਸਲਾਹੀਐ ਭਾਈ ਜਿਸ ਤੇ ਜਾਪੈ ਤਤ ਮੇਰੀ ਮਨ ਜਪਿਐ ਹਰਿ ਭਗਵੰਤ ਨਾਮ દાન ਦੇ ਜਨ ਆਪਣੇ ਦੁਖ ਦਰਦ ਕਾ ਹੰਤ ਰਹਾਉ ਜਾਂ ਕੈ ਘਰ ਸਭ ਕਿਛ ਹੈ ਭਾਈ ਨੌ ਨਿਦ ਭਰੇ ਪੰਡਾਰ ਤਿਸ ਕੀ ਕੀਮਤ ਨਾ ਪਵਾ ਹੈ ਭਾਈ ਊਚਾ ਅਗਮ ਅਪਰ ਜੀ ਜੰਤ ਪ੍ਰਤਪਾਲਦਾ ਭਾਈ ਨਿਤ ਨਿਤ ਕਰਦਾ ਅਸਾਰ ਸਤਗੁਰ ਪੂਰਾ ਭੇਟੀਐ ਭਾਈ ਸ਼ਬਦ ਮਿਲਾਵਣ ਹਰ ਸੱਚੇ ਚਾਰਨ ਸ੍ਰੀ ਵਿਅਹ ਭਾਈ ਭਰਮ ਭਾਉ ਹੋਵੇ ਨਾਸ ਮਿਲ ਸੰਤ ਸਵਾ ਮਨ ਮਾਂਜੀਐ ਭਾਈ ਹਰ ਕੈ ਨਾਮ ਨਿਵਾਸ ਮਿਟਾਇ ਅੰਧੇਰਾ ਗਿਆਨਤਾ ਭਾਈ ਕਮਲ ਹੋਵੇ ਪ੍ਰਗਾਸ ਗੁਰ ਬਚਨੀ ਸੁਖ ਉਪਜੈ ਭਾਈ ਸਭ ਫਲ ਸਤਿਗੁਰ ਪਾਸ ਮੇਰਾ ਤੇਰਾ ਛੋੜੀਆ ਭਾਈ ਹੋਈਐ ਸਭ ਕੀ ਤੂਰ ਘਟ ਘਟ ਬ੍ਰਹਮ ਅਪਸਾਰਿਆ ਭਾਈ ਪੀਖੈ ਸੁਣੈ ਹਜੂਰ ਜਿਤ ਦਿਨ ਬਿਸਰੈ ਪਾਰ ਬ੍ਰਹਮ ਭਾਈ ਤਿਤ ਦਿਨ ਮਰੀਐ ਚੂਰ ਕਰਨ ਕ Ravana ਸਮਰਥੁ ਭਾਈ ਸਰਵ ਕਲਾ ਭਰਪੂਰ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੋਹ ਬਿਨਾਸ਼ ਤਿਸ ਭਾਵੈ ਤਾਂ ਮੇਲ ਲਐ ਭਾਈ ਹਿਰਦੈ ਨਾਮ ਨਿਵਾਸ ਗੁਰਮੁਖ ਕਮਲ ਪਰਗਾਸੀਐ ਭਾਈ ਹਿਰਦੈ ਹੋਵੈ ਪ੍ਰਗਾਸ ਪ੍ਰਗਟ ਭਇਆ ਪਰਤਾਪ ਪ੍ਰਭ ਭਾਈ ਮੌਲਿਆ ਧਰਤ ਆਕਾਸ਼ ਗਉੜ ਪੂਰਾ ਸੰਤੋਖਿਆ ਭਾਈ ਅਹਨਸ ਲਾਗਾ ਪਾਓ ਰਸਨਾ RAM ਰਵੈ ਸਦਾ ਭਾਈ ਸਾਚਾ ਸਾਦ ਸੁਆਉ ਕਰਨੀ ਸੁਣ ਸੁਣ ਜੀਵਿਆ ਭਾਈ ਨਿਹਚਲ ਪਾਇਆ ਥਾਓ ਜਿਸ ਪਰਤੀਤਨਾ ਆਵਈ ਭਾਈ ਸੋ ਜੀੜ ਜਲ ਜਾਓ ਬਾਹਗੋਣ ਮੀਰੀ ਸਾਹਿਬਾਏ ਭਾਈ ਹਉ ਤਿਸ ਕੈ ਬਲ ਜਾਓ ਉਹ ਨਿਰਗੁਣਿ ਆਰੀ ਪਾਲਦਾ ਭਾਈ ਦੇਨ ਥਾਵੇ ਥਾਓ ਅਰੇ ਜਿਕ ਸੰਬਾਹੇ ਸਾਸ ਸਾਸ ਭਾਈ ਗੂੜਾ ਜਾ ਕਾ ਨਾਓ ਜਿਸ ਗੁਰ ਸਾਚਾ ਭੇਟੀਐ ਭਾਈ ਪੂਰਾ ਤਿਸ ਕਰਮਾਓ ਦੇਸ ਵੇ ਨ ਘੜੀ ਨਾ ਜੀਵੀਐ ਭਾਈ ਸਰਵ ਕਲਾ ਭਰਪੂਰ ਸਾਸ ਗਰਾਸ ਨਾ ਬਿਸਰੈ ਭਾਈ ਪੀਖੋ ਸਦਾ ਹਜੂਰ ਸਾਧੂ ਸੰਗ ਮਿਲਾਇਆ ਭਾਈ ਅਸਰ ਬਰਹਿਆ ਭਰਪੂਰ ਜਿਨਾਂ ਪ੍ਰੀਤ ਨ ਲਗਿਆ ਭਾਈ ਏ ਸੇ ਨਿਤ ਨਿਤ ਮਰਦੇ ਚੂਰ ਾਂਚਲ ਲਾਏ ਤਰਾਇਆ ਭਾਈ ਭੌਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀ ਤੋਨ ਅੰਗ ਅਪਾਰ ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ ਨਾਨਕ ਤਿਸ ਸਰਣਾਗਤੀ ਭਾਈ ਜੇ ਕਿਲ ਵਿਖ ਕਾਟਣ ਹਰ ਸੋਰਠ ਮਹਲਾ 5 ਮਾਤ ਗਰਬ ਦੁਖ ਸਾਗਰੋ ਪਿਆਰੀ ਤਹ ਆਪਣਾ ਨਾਮ ਜਪਾਇ ਬਾਹਰ ਕਾੜ ਬਖ ਪਸਰੀਆ ਪਿਆਰੀ ਮਾਇਆ ਮੋਹ ਬਧਾਇ ਜੈਸ ਨੂੰ ਕੀਤੋ ਕਰਮ ਆਪ ਪਿਆਰੀ ਤਿਸ ਪੂਰਾ ਗੁਰੂ ਮਿਲਾਇ ਸੀ ਆਰਾ ਦੇ ਸਾਸ ਸਾਸ ਪਿਆਰੀ RAM ਨਾਮ ਲਿਵਲਾਇ ਮਨ ਤਨ ਤੇਰੀ ਟੀਕ ਹੈ ਪਿਆਰੀ ਮਨ ਤਨ ਤੇਰੀ ਟੀਕ ਤੋਦ ਬਿਨ ਅਵਰਨਾ ਕਰਨ ਹਾਰ ਪਿਆਰੀ ਅੰਤਰ ਜਾਮੀ ਏਕ ਰਹਾਉ ਕੋਟ ਜਨਮ ਭਰਮ ਆਇਆ ਪਿਆਰੀ ਅਨਕ ਜੋਨ ਦੁਖ ਪਾਈ ਸਾਚਾ ਸਹਿਬ ਬਿਸਰਿਆ ਪਿਆਰੀ ਬਹੁਤੀ ਮਿਲੈ ਸਜਾਈ ਜਿਨ ਭੇਟਾ ਪੂਰਾ ਸਤਿਗੁਰੂ ਪਿਆਰੀ ਸੇ ਲਾਗੀ ਸਾਚ ਨਾਈ ਤਿੰਨਾ ਪਿਛਾ ਛੁਟੀਆ ਪਿਆਰੀ ਜੋ ਸਾਚੀ ਸਰਣਾਇ ਮਿੱਠਾ ਕਰਕੇ ਖਾਇਆ ਪਿਆਰੀ ਤਿੰਨ ਤਨ ਕੀਤਾ ਰੋਗ ਕੌੜਾ ਹੋਏ ਪਤ ਛਟਿਆ ਪਿਆਰੀ ਤਿਸ ਤੇ ਉਪਜਿਆ ਸੋਗ ਭੋਗ ਪਹੁੰਚਾਈ ਪੁਲਾਇਨ ਪਿਆਰੀ ਉਤਰੈ ਨਹੀਂ ਵਿਜੋਗ ਜੋ ਗੁਰ ਮੇਲ ਉਧਾਰਿਆ ਪਿਆਰੀ ਤਨ ਧਰੀ ਪਿਆ ਸੰਜੋਗ ਮਾਇਆ ਲਾਲਚ ਅਟਿਆ ਪਿਆਰੀ ਚਿਤਨਾ ਆਵਹਿ ਮੂਲ ਜੇਨ ਤੂੰ ਬਿਸਰਾ ਹੈ ਪਾਰ ਬ੍ਰਹਮ ਸੁਆਮੀ ਸੇ ਤਨ ਹੋਈ ਤੂੜ ਬਿਲ ਲਾਟ ਕਰ ਹੈ ਬਹੁ ਤੀਰਿਆ ਪਿਆਰੀ ਉਤਰੈ ਨਾਹੀ ਸੂਲ ਜੋ ਗੁਰ ਮੇਲ ਸਵਾਰਿਆ ਪਿਆਰੀ ਤਿਨ ਕਾ ਰਹਿਆ ਮੂਲ ਸਾਕਤ ਸੰਗ ਨਾ ਕੀ ਜਾਈ ਪਿਆਰੇ ਜੇ ਕਾ ਪਾਰ ਵਸਾਈ ਜਸ ਮਿਲਿਆ ਹਰ ਬਿਸਰ ਪਿਆਰੇ ਸੋ ਮੋਹ ਕਾਲੇ ਉੱਠ ਜਾਈ ਮਨ ਮੁਖ ਢੋਈ ਨਾ ਮਿਲਾ ਪਿਆਰੇ ਦਰਗਹ ਮਿਲਾਏ ਸਜਾਈ ਜੋ ਗੁਰ ਮੀਲ ਸਵਾਰਿਆ ਪਿਆਰੇ ਤਿੰਨਾ ਪੂਰੀ ਪਾਈ ਸਾਂਝਮ ਸਹਸ ਸਿਆਣ ਪਾ ਪਿਆਰੀ ਇਕ ਨਾ ਚੱਲੀ ਨਾਲ ਜੋ ਬੇਮਖ ਗੋਬਿੰਦ ਤੀ ਪਿਆਰੀ ਤੈਨ ਕੁਲ ਲਾਗੇ ਗਲ ਹੋਂਦੀ ਵਸਤ ਨਾ ਜਾਤੀ ਆ ਪਿਆਰੀ ਕੂੜ ਨਾ ਚੱਲੀ ਨਾਲ ਸਤ ਗੁਰ ਜਿਨਾ ਮਿਲਾਇਉ ਨ ਪਿਆਰੀ ਸਾਚਾ ਨਾਮ ਸਮਾਲ ਸਤ ਸੰਤੋਖ ਗਿਆਨ ਧਿਆਨ ਪਿਆਰੀ ਜਿਸ ਨੂੰ ਨਦਰ ਕਰੇ ਆਨੰਦਨ ਕੀਰਤਨ ਗੁਣ ਰਵਾਏ ਪਿਆਰੀ ਅੰਮ੍ਰਿਤ ਪੂਰ ਪਰੇ ਦੁਖ ਸਾਗਰ ਤਿਨ ਲੰਘਿਆ ਪਿਆਰੀ ਭਾਵ ਜਲ ਪਾਰ ਪਰੇ ਜਿਸ ਭਾਵੈ ਤਿਸ ਮੇਲ ਲਾਹ ਪਿਆਰੀ ਸਈ ਸਦਾ ਖਰੇ ਸਮਰਾਥ ਪਰਖ ਦਇਆਲ ਦਿਓ ਪਿਆਰੇ ਭਗਤਾ ਤਿਸ ਕਾ ਤਾਣ ਤਿਸ ਸਰਨ ਆਈ ਟਹ ਪਈ ਪਿਆਰੇ ਜੀ ਅੰਤਰ ਜਾਮੀ ਜਾਣ ਹਾਲਤ ਪਲਤ ਸਵਾਰਿਆ ਪਿਆਰੇ ਮਸਤਕ ਸਚ ਨੀਸਾਣ ਸੋ ਪ੍ਰਵ ਕਦੀ ਨਾ ਬੀਸਰੇ ਪਿਆਰੇ ਨਾਨਕ ਸਦ ਗੁਰਬਾਣ ਸੋਰਠ ਮਹਲਾ 5 ਘਰ ਦੂਜਾ ਅਸ਼ਟ ਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਠ ਪੜਿਓ ਅਰ ਬੀਦ ਵਿਚਾਰਿਓ ਨਿਵਲ ਪਉ ਅੰਗਮ ਸਾਧੀ ਪੰਜ ਜਨਾ ਸਿਓ ਸੰਗਨਾ ਛਟਕਿਓ ਆਧਿਕ ਅਹੰ ਬੁੱਧ ਬਾਦੀ ਪਿਆਰੀ ਇਨ ਬਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ ਹਾਰ ਪਰਯੋ ਸੁਆਮੀ ਕੈ ਦੁਆਰ ਹੈ ਦੀਜੈ ਬੁੱਧ ਬਵਿਕਾਰਹਾਉ ਮੋਨ ਭਯੋ ਕਰਪਾਤੀ ਰਹਯੋ ਨਗਨ ਫਿਰਯੋ ਬਨ ਮਾਹੀ ਟਾਟ ਤੀਰਥ ਸਵ ਧਰਤੀ ਭਰਮਿਓ ਦਬਿਦਾ ਛਟਕੈ ਨਾਹੀ ਮਨ ਕਾਮਨਾ ਤੀਰਥ ਜਾਏ ਵਸਿਓ ਸਿਰ ਕਰ ਬਤ ਤਰਾਏ ਮਨ ਕੀ ਮੈਲ ਨਾ ਉਤਰਾ ਇਹ ਬਿਦ ਜੀ ਲਖ ਯਤਨ ਕਰਾਈ ਕਨਕ ਕਾਮਨੀ ਹੈ ਬਰ ਗੈ ਬਰ ਬਹੁ ਵਿਦ ਦਾਨ ਦਾ ਤਾਰਾ ਅੰਨ ਵਸਤਰ ਭੂਮ ਬਹੁ ਹਰਪੈ ਨਹ ਮਿਲਿਆ ਹਰ ਦੁਆਰ ਪੂਜਾ ਅਰਚਾ ਵੰਦਨ ਡੰਡਾਉਤ ਖਟ ਕਰ ਮਾਰਤ ਰਹਤਾ ਹਉ ਹਉ ਕਰਤ ਵੰਦਨ ਮਹ ਪਰਿਆ ਨਾ ਮਿਲਿਆ ਇਹੁ ਜੁਗਤਾ ਜੋਗ ਸਿੱਧ ਆਸਣ 84 ਏ ਭੀ ਕਰ ਕਰ ਰਹਿਆ ਵੱਡੀ ਆਰ ਜਾ ਫਿਰ ਫਿਰ ਜਨਮ ਹੈ ਹਰ ਸਿਉ ਸੰਗ ਨਾ ਗਹਿਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇ ਜਸੋਹਨੀ ਚੰਦਨ ਚੂਆ ਨਰਕ ਘੋਰ ਕਾ ਦੁਆਰਾ ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੈ ਕਰਮ ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੈ ਕਾਲਹਿਣਾ ਤੇਰੋ ਸੇਵਕ ਇਹ ਰੰਗ ਮਤ ਭਇਓ ਕਿਰਪਾ ਦੀਨ ਦੁਖ ਭੰਜਨ ਹਰ ਹਰ ਕੀਰਤਨ ਇਹੋ ਮਨ ਰਾਤਾ ਰਹਾਉ ਦੂਜਾ